ਲਓ ਜੀ ਵੀਰ ਜੀ ਨਾਲ ਬਹਿ ਚੁੱਕੇ ਆ। ਰੱਬ ਦਾ ਨਾਮ ਧਿਆ ਲਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੈਕਾਰਾ ਸ਼ੇਰਾਵਾਲੀ ਦਾ ਬੋਲ ਸੱਚੇ ਦਰਬਾਰ ਕੀ ਜੈ। ਹਾਲੇਲੂਇਆ। ਇਹ ਮਹਿਫਲ ਚੜਦੇ ਆਪ ਸਾਹਮਣੇ ਨਹੀਂ ਪਤਾ ਚੜਦੇ ਕੂਜੇ ਨਹੀਂ ਤੇ ਜਿਵੇਂ ਚੜਦੇ ਟੈਨਸ਼ਨ ਨਾ ਲੈ ਤੂੰ ਨਹੀਂ ਇਹ ਨਾ ਕੋਈ ਚੱਕਰ ਨਹੀਂ। ਹੁਣ ਹੌਲੀ ਹੌਲੀ ਸਿੱਖ ਗਏ। ਇਹ ਵਧੀਆ ਚਲਾ ਰਹੇ ਨੇ ਬਾਈ। ਤੇ ਸਪੀਕਰ ਥੋੜਾ ਜਿਹਾ ਖਰਾਬ ਹੋ ਗਿਆ ਸੀ ਤਾਂ ਅਸੀਂ ਜਗਾੜ ਲਾ ਲਿਆ। ਘਰੇ ਪਿਆ ਸੀ ਲਾ ਲਿਆ। ਐਲਈਡੀ ਬੰਦ ਕਰ ਦੇ ਮੈਨੂੰ ਬਣਾਈ।